ਹੈਲੋ ਸਟੂਡੈਂਟਸ ਵੈਲਕਮ ਬੈਕ ਟੂ ਆਇਲਸ ਵਿਦ ਅਨੁਰਾਧਾ। ਸੋ ਅੱਜ ਦਾ ਟੌਪਿਕ ਹੈ ਫਰੇਜ਼ ਸੋ ਬੀ ਇਟ। ਹੁਣ ਇਹਦਾ ਮਤਲਬ ਕੀ ਹੁੰਦਾ ਆ? ਸੋ ਬੀ ਇਟ ਇੱਕ ਇਡੀਓਮੈਟਿਕ ਐਕਸਪ੍ਰੈਸ਼ਨ ਆ ਜੋ ਅਸੀਂ ਯੂਜ਼ ਕਰਦੇ ਹਾਂ ਜਦੋਂ ਕੋਈ ਸਿਚੁਏਸ਼ਨ ਨੂੰ ਅਸੀਂ ਐਕਸੈਪਟ ਕਰਨਾ ਹੁੰਦਾ ਆ, ਭਾਵੇਂ ਉਹ ਚੰਗੀ ਹੋਵੇ ਜਾਂ ਫਿਰ ਬੁਰੀ ਹੋਵੇ। ਮਤਲਬ ਠੀਕ ਹੈ, ਜਿੱਦਾਂ ਦਾ ਵੀ ਹੈ ਉੱਦਾਂ ਦਾ ਹੀ ਠੀਕ ਆ। ਫੋਰ ਐਗਜ਼ਾਮਪਲ, ਜੇ ਮੈਨੂੰ ਨੌਕਰੀ ਨਹੀਂ ਮਿਲਦੀ, ਠੀਕ ਆ, ਜਿਵੇਂ ਹੋਣਾ ਹੈ ਹੋ ਜਾਵੇ। ਇਫ ਆਈ ਡੋਂਟ ਗੈਟ ਦ ਜੌਬ ਸੋ ਬੀ ਇਟ। ਅਗਰ ਤੁਸੀਂ ਮੈਨੂੰ ਕੁਝ ਨਹੀਂ ਦੱਸਣਾ ਚਾਹੁੰਦੇ ਤਾਂ ਨਾ ਸਹੀ। ਇਫ ਯੂ ਡੋਂਟ ਵਾਂਟ ਟੂ ਟੈਲ ਮੀ ਐਨੀਥਿੰਗ ਦੈਨ ਫਾਈਨ, ਔਰ ਯੂ ਕੈਨ ਸੇ ਦੈਟ ਸੋ ਬੀ ਇਟ। ਅਗਰ ਤੁਸੀਂ ਮੇਰੇ ਨਾਲ ਗੱਲ ਨਹੀਂ ਕਰਨਾ ਚਾਹੁੰਦੇ ਤਾਂ ਨਾ ਸਹੀ। ਇਫ ਯੂ ਡੋਂਟ ਵਾਂਟ ਟੂ ਟਾਕ ਟੂ ਮੀ ਸੋ ਬੀ ਇਟ, ਔਰ ਆਲਸੋ ਯੂ ਕੈਨ ਸੇ ਦੈਟ ਦੈਨ ਫਾਈਨ। ਸੋ ਦੇਖਿਆ ਤੁਸੀਂ ਕਿੰਨਾ ਸਿੰਪਲ ਆ ਇਹ। So always remember, whenever you want to show acceptance without argument, just say so be it.